जो बोले सो निरभै भगवान वाल्मीकि महाराज की जय। श्री श्री 108 सतगुरु ज्ञाननाथ महाराज की जय। दोहरा सतगुर मेले कुंभ दे पूरन शरदा नाल, संत जिना चो कर रहे गुर शब्द गुरु दी भाल। करती दुनिया घरां नूं कुंभ दा कर इशनान, पहुंचे संत महात्मा मुड़ अपने अस्थान। ज्ञाननाथ महाराज जी बह के हरिद्वार, लभण दे लई सतगुरु करदे सोच विचार। कित्थों लभीए सतगुरु पूरन पुरख महान, जिउंदे जी जो कर देवे जीवन दी कल्याण। श्री त्रिलोकी नाथ ने ठीक की है गल, जीवन दे विच गुरु ही हर मुश्किल दा हल। जितने संत महात्मा होए विच संसार, पीर पैगंबर औलिए गुरु अते अवतार। सब ने धारे गुरु हन जितने पुरुष महान, गुरु बिना इस जीव नूं हो नहीं सकता ज्ञान। जितने वेद ग्रंथ ने जोगो शिष्ट पुराण, मूहों किसे ने बोलना कह गए पुरुष महान। जद तक सेवा गुरु दी करदा नहीं इंसान, तद तक खैर दीदार दा पाउंदा नहीं भगवान। शब्द गुरु है बख्शदा होके दिलो दयाल, फिर जग्यासू प्रभु नूं मिले साधना नाल। गुर बिन कर लो भगतिया कर लो लख अभ्यास, हो नहीं सकदा गुरु बिन हिरदे विच प्रकाश। इसलिए शक्ति हुंदिया ज्ञाननाथ महाराज, लभण तुर पै गुरु नूं गुरु गरीब नवाज। हरिद्वारों ऋषिकेश विच पहुंचे शरदा नाल, करदी दजर खजूर दी सतगुर जी दी भाल। साथी गौरा भगत सी मां प्यो जाया वीर, लव कुश वर्गे वीर सन प्यारा दी तस्वीर। दोवें वीर संगीतकार एक सूरज एक लो, सुन के कीर्तन जिन्हां दा चांदा समा खलो। एक धारा हथ गुरा दे साजा दा सरदार, तपला गौरे वीर कोल कीर्तन दा शिंगार। ऋषिकेश विच पहुंच के तप हरियावली थां, वाल्मीकि भगवान दा बह के जपते ना। फिर शिव मंदिर पहुंच के कीता गुरा दीदार, वांग छाननी छान दे नजरा विच संसार। पवे किसे महापुरुष दे कन्ना विच सरोत, वाल्मीकि भगवान दी जिस चो दस पै जोत। फिर तुर पै गुरु समीर नूं उच्चे पर्बत वल, एक दर खड्डा डूंगिया संगणे जंगल झल। शीर बघेले जिन्हां विच हाथी हरन तमाम, चितरे ते रस जिन्हां दृश जिन्हां दा जंगल विच मुकाम। झुंडा दे झुंड फिर रहे बांदर अते लंगूर, 12 ਸਿੰਘੇ ਭੇੜੀਏ सप जहरी ते सूर। सतगुर तुरदे जा रहे संगणे जंगलां विच, पूरे गुर नूं मिलन दी हिरदे अंदर खिच। ਉੱਚੇ पर्वत चीरदे पहुंचे उस स्थान, पंजे पांडव जिस जगह जापते रहे भगवान। पांडव केशवर उस थां मंदिर बेमिसाल, पांडवा दा इतिहास जिस सांबे छाती नाल। इस तो अगे लंघ के जंगल पर्वत चीर, पहुंचे सिखर सवेर ते सतगुर गैर गंभीर। मान सरोवर जिस जगह सोहनी सुंदर झील, जिसका जलवा अर्श तो लैंदा रब नूं कील। लिखिया साखी कार ने कहंदे ने विद्वान, रचिया जद ब्रह्मंड से ईश्वर शक्तिवान। ऋषिया दे तद भजन लई ये सुंदर स्थान, हथी आप सारिया आद पुरख भगवान। अमृत देश कुंड विच गुंजिया शक्तिया कई, संता लई संजीवनी मोती हंसा लई। चार चुफेरे बर्फ दे लगे इउ अंबार, चिट्टे तंबू फौज दे जिउं लाए होण इक सार। उस तो हटवें रुख ने भरे हुए मेविਆਂ नाल, हर मौसम हर रुत विच देंदे फल हर साल। इथों संत महात्मा ऋषि मुनि दरवेश, पैदा कीते प्रभु दे मेवे खान हमेश।
ਚਸ਼ਮੇ ਲਾਗੇ ਵਗ ਰਹੇ ਠੰਡੇ ਤੱਤੇ ਆਮ, ਵਰਤਨ ਪਿਆਰੇ ਪ੍ਰਭੂ ਦੇ ਏ ਮਰਤੇ ਜਾਮ। ਕਰਦੇ ਸੰਤ ਤਪੱਸਿਆ ਬੈਠ ਗੁਫਾਵਾਂ ਵਿੱਚ, ਸੀਨੇ ਰੱਖੀ ਜਿਨ੍ਹਾਂ ਨੇ ਇੱਕ ਈਸ਼ਵਰ ਦੀ ਖਿੱਚ। ਗਿਆਨਨਾਥ ਮਹਾਰਾਜ ਦੀ ਮਾਨਵਤਾ ਦੇ ਤਾਜ, ਲੱਭਦੇ ਫਿਰਦੇ ਗੁਰੂ ਨੂੰ ਗੁਰੂ ਗਰੀਬ ਨਵਾਜ। ਵਿੱਚ ਗੁਫਾਵਾਂ ਬੈਠ ਕੇ ਸਤਿਗੁਰ ਨਾਲ ਪਿਆਰ, ਮਹਾਂਪੁਰਸ਼ਾਂ ਦੇ ਕਰ ਰਹੇ ਸ਼ਰਧਾ ਨਾਲ ਦੀਦਾਰ। ਵਿੱਚ ਗੁਫਾਵਾਂ ਨਿੱਘੀਆਂ ਪਰ ਉੱਪਰ ਵਰਖਾ ਥਾ, ਫਿਰ ਗੁਫਾਵਾਂ ਜਾਣ ਲਈ ਕੁਦਰਤ ਬਖਸ਼ੇ ਰਾਹ। ਭਗਤ ਪਿਆਰੇ ਪ੍ਰਭੂ ਦੇ ਸਭ ਰਿਸ਼ਤੇ ਨਾਤੇ ਤੋੜ, ਆਦਿ ਪੁਰਖ ਭਗਵਾਨ ਨਾਲ ਬੈਠੇ ਬਿਰਤੇ ਜੋੜ। ਜੀਭਾ ਕਰਦੀ ਗੁਰਾਂ ਦੀ ਸ੍ਰੀ ਵਾਲਮੀਕ ਦਾ ਜਾਪ, ਉਜਾਏ ਕਿਵੇਂ ਗੁਰੂ ਦਾ ਜੀਵਨ ਵਿੱਚ ਅਲਾਪ। ਲੱਭ ਲੱਭ ਥੱਕੇ ਗੁਰੂ ਜੀ ਪਰਬਤ ਚੜ ਚੜ ਤਾਂ, ਹੇਮਕੁੰਟ ਤੋਂ ਸਤਿਗੁਰੂ ਪਰਤੇ ਫਿਰ ਪਛਾਂ। ਫਿਰਦੇ ਫਿਰਦੇ ਸਤਿਗੁਰੂ ਦੁਖੀਆ ਦੇ ਲੁਕਮਾਨ, ਜੰਗਲ ਵੇਲੇ ਸ਼ਾਨ ਦੇ ਵੀਰ ਦੋਵੇਂ ਬਲਵਾਨ। ਆ ਗਏ ਦੋਵੇਂ ਵੀਰ ਨੇ ਉਸ ਥਾਂ ਸ਼ਰਧਾਵਾਨ, ਜਿੱਥੇ ਰਾਜੇ ਜਨਕ ਦਾ ਸੁੰਦਰ ਤਪ ਸਥਾਨ। ਗਿਰਦੇ ਉਸ ਸਥਾਨ ਦੇ ਵੇਲਾ ਬੂਟੇ ਲੱਖ, ਰਿਸ਼ੀਆ ਦੇ ਉਸ ਬਾਗ ਦੀ ਸਵਰਗਾ ਵਰਗੀ ਦਖ। ਅੰਬ ਅਨਾਰ ਤੇ ਲੀਚੀਆਂ, ਕੇਲੇ ਸੇਬ ਬਦਾਮ, ਅੰਗੂਰ ਛੁਹਾਰੇ ਨਾਰੀਅਲ ਅਖਰੋਟ ਤੇ ਕਾਜੂ ਆਮ। ਪੈਦਾ ਕੀਤੇ ਜੀਆਂ ਲਈ ਸਭ ਸਾਧਨ ਭਗਵਾਨ, ਛਕਦੇ ਦੁਨੀਆਦਾਰ ਨੇ ਸੰਤ ਕਰਨ ਗੁਜਰਾਨ। ਤੋਤੇ ਕੋਇਲਾ ਕੁਮਰੀਆ, ਤਿਲੀਅਰ ਘੁੱਗੀਆ ਮੋਰ, ਰੌਣਕ ਨੇ ਉਸ ਬਾਗ ਦੀ ਲੱਖਾਂ ਪੰਛੀ ਹੋਰ। ਰਾਤ ਸੁਗੰਧੀਆ ਵੰਡਦੀ ਬਖਸ਼ੇ ਉਦਮ ਸਵੇਰ, ਸੂਰਜ ਚੜਿਆ ਚਮਕਦੇ ਸੋਹਣੇ ਵਾਂਗ ਸਮੇਰ। ਧਰਤੀ ਉੱਪਰ ਦੇਖ ਕੇ ਸਵਰਗਪੁਰੀ ਦਾ ਧਾਮ, ਸਤਿਗੁਰੂ ਕਰਦੇ ਹਿਰਦਿਓ ਕੁਦਰਤ ਨੂੰ ਪ੍ਰਣਾਮ। ਕਹਿੰਦੇ ਗੌਰੇ ਭਗਤ ਨੂੰ ਉੱਠ ਘੜੀਏ ਤਕਦੀਰ, ਵਾਲਮੀਕ ਭਗਵਾਨ ਦਾ ਕੀਰਤਨ ਕਰੀਏ ਵੀਰ। ਸਾਜ ਖੋਲ ਜਾ ਸਤਿਗੁਰਾ ਕੀਤਾ ਸ਼ੁਰੂ ਅਲਾਪ, ਪੰਛੀ ਝੂਮਣ ਲੱਗ ਪਏ ਸੁਣ ਕਰਤੇ ਦਾ ਪ੍ਰਤਾਪ। ਸੁਣ ਸੁਣ ਸ਼ਬਦ ਸੰਗੀਤ ਦੇ ਜਾਦੂ ਵਰਗੇ ਬੋਲ, ਆਸਣ ਛੱਡ ਛੱਡ ਆ ਗਏ ਸਾਧੂ ਸਤਿਗੁਰ ਕੋਲ। ਬਾਣੀ ਆਦਰ ਮੈਣ ਦੀ ਲਾਉਂਦੀ ਮਨ ਦੀ ਭੁੱਖ, ਹੋਏ ਇਕਾਗਰ ਸੰਤ ਜਨ ਚੁੱਕ ਚੁੱਕ ਸੁਣਦੇ ਰੁੱਖ। ਇੱਕ ਤਾਰਾ ਹੱਥ ਗੁਰਾਂ ਦੇ ਤਪਲਾ ਦੇਵੇ ਤਾਲ, ਸੁਣਦਿਆਂ ਜੁੜ ਗਏ ਪੁਰਸ਼ ਦੀ ਬਿਰਤੇਸ਼ਵਰ ਨਾਲ। ਕੀਰਤਨ ਕਰਦੇ ਸਤਿਗੁਰਾਂ ਇਉਂ ਜੁੜ ਗਏ ਕੀਰਤਨ ਸੰਗ, ਭਗਤ ਜਿਵੇਂ ਭਗਵਾਨ ਨਾਲ ਗੱਲਾਂ ਕਰਨ ਸੰਗ। ਸੋਹਣ ਸੁਨਹਿਰੀ ਕਿਸਮਤਾ ਉੱਥੋਂ ਰਹੀਆ ਉਗ, ਭਗਤੀ ਕੀਤੀ ਜਨਕ ਨੇ ਉਸ ਥਾਂ ਪਿਛਲੇ ਯੁੱਗ। ਪਿਛਲੇ ਯੁੱਗ ਵਿੱਚ ਬੀਜਿਆ ਰਾਜੇ ਜਨਕ ਮਹਾਨ, ਬਖਸ਼ੇ ਤਾਈਓ ਜਨਕ ਨੂੰ ਇਹ ਸੰਤਾ ਵਰਦਾਨ। ਧੰਨ ਧੰਨ ਰਾਜਾ ਜਨਕ ਹੈ ਰਾਜਿਆਂ ਦਾ ਸੁਲਤਾਨ, ਆਦਿ ਪੁਰਖ ਨੂੰ ਸਿਮਰ ਕੇ ਬਣ ਗਿਆ ਜੋ ਭਗਵਾਨ। ਉਸੀ ਰਾਜੇ ਜਨਕ ਦਾ ਸੁੰਦਰ ਤਪ ਸਥਾਨ, ਕਲਯੁਗ ਅੰਦਰ ਉਸ ਥਾਂ ਸਤਿਯੁਗ ਵਰਗੀ ਸ਼ਾਨ। ਸਾਧੂ ਉਸ ਸਥਾਨ ਦੇ ਆ ਕੇ ਸਤਿਗੁਰ ਕੋਲ, ਕਹਿੰਦੇ ਭਗਤੋ ਆਪ ਦੇ ਸਾਨੂੰ ਮੋਗੈ ਬੋਲ। ਇਹ ਇਤਿਹਾਸਕ ਜਗ੍ਹਾ ਹੈ ਇਸ ਥਾਂ ਸੰਤ ਮਹਾਨ, ਯਾਦ ਕਰਨ ਭਗਵਾਨ ਨੂੰ ਹੋ ਕੇ ਅੰਤਰ ਧਿਆਨ। ਇਸ ਥਾਂ ਆਉਂਦੇ ਚੱਲ ਕੇ ਮਹਾਂਪੁਰਸ਼ ਦਰਵੇਸ਼, ਉੱਤਮ ਜੀਵਨ ਜਿਨ੍ਹਾਂ ਦਾ ਰਿਸ਼ੀਆਂ ਵਰਗੇ ਵੇਦ। ਇੱਥੇ ਕਰੋ ਸੰਗੀਤ ਦੀ ਵਰਖਾ ਦਿਨ ਤੇ ਰਾਤ, ਬਖਸ਼ੀ ਹੈ ਜੋ ਆਪ ਨੂੰ ਈਸ਼ਵਰ ਨੇ ਦਾਤ। ਸਾਧੂਆਂ ਦੀ ਸੁਣ ਬੇਨਤੀ ਗਿਆਨਨਾਥ ਮਹਾਰਾਜ, ਟਿਕ ਗਏ ਉਸ ਸਥਾਨ ਤੇ ਰਿਸ਼ੀਆਂ ਦੇ ਸਿਰ ਤਾਜ। ਇੱਕ ਤਰਫ ਨਜ਼ਾਰੇ ਕੁਦਰਤੀ ਉਸ ਜੰਗਲ ਦੇ ਵਿੱਚ, ਕੁਝ ਸੰਤਾਂ ਦੇ ਪਿਆਰ ਨੇ ਲਿਆ ਸਤਿਗੁਰ ਨੂੰ ਖਿੱਚ। ਆਸਣ ਲਾ ਲੈ ਸਤਿਗੁਰਾ ਉਸ ਸੁੰਦਰ ਅਸਥਾਨ, ਰਸਤਾ ਭੇਜਣ ਗੁਰਾਂ ਨੂੰ ਸਾਧੂ ਸ਼ਰਧਾਵਾਨ। ਵਾਲਮੀਕ ਭਗਵਾਨ ਦੇ ਜੀਵਨ ਦੀ ਕਰ ਖੋਜ,
ਕੀਰਤਨ ਆਦਰ ਮੈਣ ਦਾ ਸਤਿਗੁਰ ਕਰਦੇ ਰੋਜ਼। ਸਤਿਗੁਰ ਸ਼ਬਦ ਉਚਾਰਦੇ ਮਿੱਠੀ ਸੁਰ ਦੇ ਨਾਲ। ਸਾਧੂ ਸੰਤ ਮਹਾਤਮਾ ਸੁਣ ਸੁਣ ਹੋਣ ਨਿਹਾਲ। ਦੂਰੋਂ ਦੂਰੋਂ ਸੰਤ ਜਨ ਆਉਂਦੇ ਕਰਨ ਦੀਦਾਰ। ਕਰਨ ਤਪੱਸਿਆ ਉਸ ਥਾਂ ਸਾਧੂ ਸਿਰ ਦੇ ਭਾਰ। ਸਤਿਗੁਰ ਰੋਜ਼ ਸੰਗੀਤ ਦਾ ਹਿਰਦਿਓ ਕੰਨ ਆਗਾਜ਼। ਗੂੰਜੇ ਅੰਦਰ ਪਰਬਤਾ ਸਤਿਗੁਰ ਦੀ ਆਵਾਜ਼। ਵਿੱਚ ਗੁਫਾਵਾਂ ਸੰਤ ਜੋ ਕਰਦੇ ਭਜਨ ਅਡੋਲ। ਸਤਿਗੁਰ ਜੀ ਦੇ ਸੁਣਦਿਆਂ ਮਿਸ਼ਰੀ ਵਰਗਾ ਬੋਲ। ਵਾਲਮੀਕ ਭਗਵਾਨ ਦੀ ਕੰਨੀ ਸੁਣਦਿਆਂ ਗੱਲ। ਛੱਡ ਗੁਫਾਵਾਂ ਸੰਤ ਜਨ ਤੁਰ ਪਏ ਸਤਿਗੁਰ ਵੱਲ। ਤਪ ਸਥਾਨ ਜੋ ਜਨਕ ਦਾ ਖੋਲੇ ਦਿਲ ਦੀ ਅੱਖ। ਮਾਤ ਲੋਕ ਵਿੱਚ ਭਗਤਾ ਖਾਤਾ ਸਵਰਗਪੁਰੀ ਪ੍ਰਤੱਖ। ਸਤਿਗੁਰ ਜੀ ਦੇ ਰਾਗ ਦੀ ਸੁਣ ਸੁਣ ਕੇ ਕੰਨ ਸੋ। ਹਵਾ ਰੁਕੇ ਰੁਖ ਝੂਮਦੇ ਜਾਂਦਾ ਸਮਾਂ ਖਲੋ। ਵੱਡਾ ਪੀਰਾ ਗੁਰਾਂ ਦਾ ਤਪਲੇ ਦਾ ਗੁਣਵਾਨ। ਮਸਤੀ ਵੰਡੇ ਤਪਲਿਓ ਪੈਦਾ ਕਰੇ ਗਿਆਨ। ਪੈਮਾਨੇ ਸ਼ਬਦ ਸੰਗੀਤ ਦੇ ਸਤਿਗੁਰ ਦੇ ਹੱਥ। ਵਿੱਚ ਅੰਮ੍ਰਿਤ ਆਦਰ ਮੈਨ ਦਾ ਪੀਣ ਸੰਤ ਵਰਿਆਮ। ਬਹਿ ਕੇ ਉਸ ਸਥਾਨ ਤੇ ਰਲ ਕੇ ਸੰਤਾਂ ਨਾਲ। ਕੀਰਤਨ ਕੀਤਾ ਸਤਿਗੁਰਾਂ ਲਗਾਤਾਰ 5 ਸਾਲ। ਦਿਲ ਵਿੱਚ ਇੱਕੋ ਖਿੱਚ ਸੀ ਇੱਕੋ ਇੱਕ ਖਿਆਲ। ਧਾਰਨ ਦੇ ਲਈ ਸਤਿਗੁਰ ਜੀ ਨੂੰ ਭਾਲ। ਹਰ ਇੱਕ ਸਾਧੂ ਦੇਖਿਆ ਸਤਿਗੁਰ ਜੀ ਦੀ ਅੱਖ। ਪਰ ਨਜ਼ਰ ਨਾ ਆਈ ਕਿਸੇ ਚੋਂ ਗੁਰੂ ਵਾਲਮੀਕ ਦੀ ਰੱਖ। ਪੈਦਾ ਗੁਰੂ ਦੀ ਖਿੱਚ ਨੇ ਦਿੱਤਾ ਜਿਹਾ ਵਰਾਗ। ਲੱਭਣ ਦੇ ਲਈ ਗੁਰੂ ਨੂੰ ਪਈ ਆਤਮਾ ਜਾਗ। ਸਤਿਗੁਰ ਜੀ ਨੂੰ ਪਾਉਣ ਦਾ ਐਸਾ ਕੁੱਦਿਆ ਚਾਅ। ਭੁੱਲ ਗਏ ਮਾਈ ਬਾਪ ਵੀ ਭੁੱਲ ਗਏ ਭੈਣ ਭਰਾ। ਭੁੱਲ ਗਏ ਸੱਜਣ ਸਾਥ ਵੀ ਭੁੱਲ ਗਿਆ ਪਿੰਡ ਗਰਾਂ। ਬਿੱਲਾ ਵਾਲੇ ਖੂਹ ਦੀ ਭੁੱਲ ਗਈ ਠੰਡੀ ਛਾਂ। ਯਾਦ ਰਿਹਾ ਇੱਕ ਸਤਿਗੁਰੂ ਉਸ ਨੂੰ ਲੱਭਦੀ ਅੱਖ। ਅੱਖੀਆਂ ਨਾਲ ਦਿਖਾਏ ਜੋ ਆਦਿ ਪੁਰਖ ਪ੍ਰਤੱਖ। ਜਿਸ ਨੇ ਜੁੱਸਾ ਬਖਸ਼ਿਆ ਜੁੱਸੇ ਵਿੱਚ ਪ੍ਰਾਣ। ਗੁਰੂ ਕਰਾਵੇ ਉਸ ਦੀ ਅੱਖੀਆਂ ਨਾਲ ਪਛਾਣ। ਆਦਿ ਪੁਰਖ ਦੇ ਜੀਵ ਵਿੱਚ ਪਰਦਾ ਬਣਿਆ ਜੋ। ਸਤਿਗੁਰੂ ਐਸਾ ਲੱਭੀਏ ਜੋ ਪਰਦਾ ਦੇਵੇ ਧੋ। ਕਿਉਂ ਪੂਰਨ ਦੇ ਸਤਿਗੁਰੂ ਗਿਆਨਨਾਥ ਮਹਾਰਾਜ। ਲੱਭਦੇ ਫਿਰਦੇ ਗੁਰੂ ਨੂੰ ਗੁਰੂ ਗਰੀਬ ਨਵਾਜ ਦੋਹਰਾ। ਪੂਰਨ ਸਤਿਗੁਰੂ ਚੌਕੁੱਟਾ ਵਿੱਚ ਵੇਖੇ ਸਾਧੂ ਲੱਖ। ਸ਼ਬਦ ਗੁਰੂ ਦੀ ਜੋਤ ਕਿਸੇ ਚੋਂ ਲੱਭੀ ਨਾ ਪ੍ਰਤੱਖ। ਉਤਰੇ ਗੁਰੂ ਸਮੇਰ ਤੋਂ ਫਿਰ ਆਏ ਮੈਦਾਨਾਂ ਵੱਲ। ਗੁਰੂ ਬਿਨਾਂ ਹੈ ਗੁਜ਼ਰਦਾ ਮੁਸ਼ਕਲ ਇੱਕ ਇੱਕ ਪਲ। ਜੰਗਲ ਬੇਲੇ ਚੀਰਦੇ ਨਦੀਆਂ ਤੇ ਦਰਿਆ। ਅੱਖੀਆਂ ਲੱਭਣ ਗੁਰੂ ਨੂੰ ਦਿਲ ਵਿੱਚ ਇੱਕੋ ਚਾਅ। ਗੌਰਾ ਵੀਰਾ ਨਾਲ ਸੀ ਤਪਲੇ ਦਾ ਗੁਣਵਾਨ। ਜਿੱਥੇ ਸੰਗਤ ਰੋਕਦੀ ਉੱਥੇ ਕਰਨ ਦੀਵਾਨ। ਹਾਕਮ ਸਿੰਘ ਸਰਦਾਰ ਦੇ ਦੋਨੋਂ ਫੀਫਰ ਜੰਦ। ਰਾਜ ਰਾਣੀ ਦੇ ਲਾਡਲੇ ਇੱਕ ਸੂਰਜ ਇੱਕ ਚੰਦ। ਮੰਤਰ ਆਦਰ ਮੈਣ ਦੇ ਗੁਰ ਪੜਦੇ ਨਾਲ ਪ੍ਰੀਤ। ਵਾਲਮੀਕ ਭਗਵਾਨ ਦੇ ਹਿਰਦੇ ਗਾਉਂਦੇ ਗੀਤ। ਪਰਤਰ ਲੋਕੀ ਨਾਥ ਨੇ ਜੋ ਦੱਸੀ ਸੀ ਗੱਲ। ਸਤਿਗੁਰ ਦੇ ਦਿਲ ਵਿੱਚ ਬੈਠ ਗਈ ਬਣ ਕੇ ਇਉਂ ਅਟਲ। ਜਿਉਂ ਤਰਲੋਚਨ ਵਿਪਰ ਤੋਂ ਸੁਣ ਕੇ ਧੰਨੇ ਜੱਟ। ਪੱਥਰੋ ਈਸ਼ਵਰ ਪਾਉਣ ਦੀ ਹਿਰਦੇ ਲਾ ਲਈ ਰੱਟ। ਜਾਂ ਫਿਰ ਭਗਤ ਕਬੀਰ ਦੀ ਹੁੰਦਿਆ ਬੁੱਧ ਵਿਵੇਕ। ਉਸਨੇ ਸਤਿਗੁਰੂ ਪਾਉਣ ਲਈ ਝੱਲੇ ਕਸ਼ਟ ਅਨੇਕ। ਰਵੀਦਾਸ ਜੀ ਤੋੜ ਕੇ ਹਿਰਦੇ ਮੋਦੀ ਤੰਦ। ਨਾਲ ਮੁਸ਼ਕਿਲਾਂ ਲੱਭਿਆ ਸਤਿਗੁਰ ਰਾਮਾਨੰਦ। ਸ਼ਬਦ ਗੁਰੂ ਤੋਂ ਮਿਲਦਿਆ ਦੇਖੋ ਰੱਬ ਦੀ ਸ਼ਾਨ। ਰਵੀਦਾਸ ਜੀ ਬਣ ਗਏ ਭਜਨ ਨਾਲ ਭਗਵਾਨ। ਜਾਂ ਫਿਰ ਸ਼ੇਖ ਫਰੀਦ ਜੀ ਕਰਦਿਆਂ ਰੱਬ ਦੀ ਭਾਲ। ਪੁੱਠਾ ਖੂਹ ਵਿੱਚ ਲਟਕਿਆ ਪੂਰੇ 12 ਸਾਲ। ਪਰ ਗੁਰੂ ਬਿਨਾਂ ਨਾ ਉਸ ਨੂੰ ਮਿਲੀ ਤੀਸਰੀ ਅੱਖ। ਬਖਸ਼ਿਸ਼ ਹੁੰਦਿਆ ਗੁਰੂ ਦੀ ਦਿਸ ਪਿਆਰਾ ਪ੍ਰਤੱਖ। ਗੁਰੂ ਪਾਉਣ ਦੀ ਗੁਰੂ ਨੂੰ ਲੱਗੀ ਲਟਕ ਵਿਸ਼ਾਲ। ਗੁਰੂ ਗੁਰੂ ਪਿਆ ਕੂਕਦਾ ਸਤਿਗੁਰ ਦਾ ਹਰ ਸਵਾਸ। ਲੋਹਾ ਮੱਕਣਾ ਤੀਸ ਵੱਲ ਖਾਏ ਜਿਸ ਤਰ੍ਹਾਂ ਖਿੱਚ।
ਏਦਾਂ ਹੀ ਮੇਰੇ ਗੁਰੂ ਦੀ ਬਿਰਤੀ ਸਤਿਗੁਰ ਵਿੱਚ ਨਦੀਆਂ ਸਾਗਰ ਵੱਲ ਜਿਉਂ ਭੱਜ ਭੱਜ ਜਾਂਦੀ ਆ ਰੋਜ਼। ਏਦਾਂ ਹੀ ਸਤਿਗੁਰੂ ਕਰ ਰਹੇ ਪੂਰੇ ਗੁਰ ਦੀ ਖੋਜ। ਰੂਹ ਬਿਨ ਜਿਵੇਂ ਜਿਸਮ ਹੈ ਤੇਗੋ ਬਿਨਾ ਮਿਆਨ, ਗੁਰੂ ਬਿਨਾ ਇਹ ਸਖਣਾ ਹੁੰਦਾ ਹੈ ਇਨਸਾਨ। ਬੱਚਿਆ ਬਾਝੋ ਇਸਤਰੀ ਫਲ ਦੇ ਬਾਝੋ ਰੁੱਖ, ਗਿਆਨ ਬਹੂਣਾ ਆਦਮੀ ਝੋਟਾ ਸਹੇ ਮਨੁੱਖ। ਪਾਣੀ ਬਾਝੋ ਜਿਸ ਤਰ੍ਹਾਂ ਬੁਝ ਨਾ ਸਕੇ ਪਿਆਸ, ਗੁਰੂ ਬਿਨਾ ਨਹੀਂ ਹੋਂਦਾ ਇਉਂ ਹਿਰਦੇ ਵਿੱਚ ਪ੍ਰਕਾਸ਼। ਗ੍ਰੰਥਾਂ ਅੰਦਰ ਈਸ਼ਵਰੀ ਜੋ ਚਾਨਣ ਹੈ ਬੰਦ, ਸ਼ਬਦ ਗੁਰੂ ਨਾਲ ਗੁਰ ਬਖਸ਼ਦਾ ਉਹ ਈਸ਼ਵਰੀ ਚੰਦ। ਜਿਤਨੇ ਗ੍ਰੰਥ ਗਿਆਨ ਦੇ ਮੁਕਤੀ ਦੇ ਵਰਦਾਨ, ਮੂੰਹੋਂ ਕਿਸੇ ਨਹੀਂ ਬੋਲਣਾ ਜਾਣੇ ਕੁੱਲ ਜਹਾਨ। ਇਸ ਲਈ ਸਤਿਗੁਰੂ ਗਿਆਨਨਾਥ ਪੂਰਨ ਦੇ ਮਹਾਰਾਜ, ਲੱਭਦੇ ਫਿਰਦੇ ਗੁਰੂ ਨੂੰ ਗੁਰੂ ਗਰੀਬ ਨਵਾਜ। ਦੋਹਰਾ ਸ਼ਬਦ ਗੁਰੂ ਨੂੰ ਸਤਿਗੁਰ ਢੂੰਡਣ ਪੂਰਨ ਦੇਸ਼ ਵਿਦੇਸ਼। ਸ਼ਬਦ ਗੁਰੂ ਬਿਨ ਰੱਬ ਨਹੀਂ ਕਰਦਾ ਹਿਰਦੇ ਵਿੱਚ ਪ੍ਰਵੇਸ਼। ਫਿਰਦੇ ਫਿਰਦੇ ਸਤਿਗੁਰੂ ਜੰਗਲ ਸ਼ਹਿਰ ਘਰਾਂ, ਪਹੁੰਚੇ ਵਿੱਚ ਅਯੁੱਧਿਆ ਦੋਵੇਂ ਵੀਰੇ ਜਾ। ਅੱਖੀ ਦੇਖ ਅਯੁੱਧਿਆ ਸੁੰਦਰ ਸ਼ਹਿਰ ਮਹਾਨ, ਹਿਰਦੇ ਅੰਦਰ ਵਸ ਗਏ ਵਾਲਮੀਕ ਭਗਵਾਨ। ਪਹਿਲਾ ਜਿਸਨੇ ਰਾਮ ਤੋਂ ਕਈ ਹਜ਼ਾਰਾਂ ਸਾਲ, ਸਾਜੀ ਨੌਖੰਡ ਪ੍ਰਿਥਵੀ ਆਪਣੀ ਸ਼ਕਤੀ ਨਾਲ। ਲਿਖਿਆ ਆਦਰ ਮੈਨ ਵਿੱਚ ਜਿਵੇਂ ਸੀ ਭਗਵਾਨ, ਸੂਰਜ ਬੰਸ਼ੀ ਉਸ ਤਰ੍ਹਾਂ ਪੰਛੀ ਪਰਵਾਨ। ਰਾਜੇ ਦਸ਼ਰਥ ਜਿਸ ਤਰ੍ਹਾਂ ਕਰਕੇ ਬਹੁਤ ਉਪਾਅ, ਲੀਤੀ ਆਪਣੇ ਰਾਜ ਦੀ ਉਸਨੇ ਹੱਦ ਵਧਾ। ਚੰਦ ਜਿਸ ਤਰ੍ਹਾਂ ਦੂਜਦਾ ਦਿਨ ਦਿਨ ਵਧੇ ਮਹਾਨ, ਰਾਜਾ ਦਸ਼ਰਥ ਇਸ ਤਰ੍ਹਾਂ ਬਹੁਤ ਹੋਇਆ ਬਲਵਾਨ। ਆਦਿ ਪੁਰਖ ਪਰਮੇਸ਼ਰਾ ਰਚਿਆ ਜਿਨਾ ਜਹਾਨ, ਕਲਮ ਉਨਾਦੀ ਬਖਸ਼ਿਆ ਜੋ ਜੋਧਿਆਂ ਨੂੰ ਵਰਦਾਨ। ਜਿੱਥੇ ਰਾਜੇ ਦਸ਼ਰਥ ਜੀ ਨੂੰ ਵਰ ਬਖਸ਼ੇ ਭਗਵਾਨ, ਉੱਥੇ ਹੀ ਸੂਰਜ ਬੰਸ਼ ਦੇ ਸਿਖਰ ਚੜੀ ਸੰਤਾਨ। ਇੱਥੋਂ ਹੀ ਪਿਆਰੇ ਦਸ਼ਰਥ ਜੀ ਦੇ ਪਿਆਰੇ ਰਾਜ ਕੁਮਾਰ, ਜਗ ਵਿੱਚ ਕਰ ਗਏ ਰੋਸ਼ਨੀ ਮੁਖੀ ਦੀਵੇ ਚਾਰ। ਸ਼੍ਰੀ ਰਾਮ ਤੇ ਲਛਮਣ ਵੀਰੇ, ਵੀਰ ਭਰਤ ਅੰਗਪਾਲ। ਸ਼ਤਰੂਘਨ ਜੀ ਚਾਰੇ ਵੀਰੇ ਜਗ ਵਿੱਚ ਬਣੇ ਮਿਸਾਲ। ਜਿਨ੍ਹਾਂ ਨੇ ਸ਼੍ਰੀ ਰਾਮ ਵੀਰ ਸੰਗ ਇਉਂ ਨਿਭਾਈ ਪ੍ਰੀਤ, ਰਾਜ ਖੜਾਵਾ ਕਰ ਗਿਆ ਦੁਨੀਆ ਗਾਉਂਦੀ ਗੀਤ। ਨਕਸ਼ਾ ਸਵਰਗਾਪੁਰੀ ਦਾ ਅਸਲ ਅਯੁੱਧਿਆ ਸ਼ਹਿਰ, ਨਾਮ ਜਪਣ ਭਗਵਾਨ ਦਾ ਜਿੱਥੇ ਪ੍ਰਾਣੀ ਅੱਠੇ ਪੈਰ। ਚਾਰ ਚੁਫੇਰੇ ਸ਼ਹਿਰ ਦੇ ਫੁੱਲਾਂ ਖਿੜੀ ਬਹਾਰ, ਹਰ ਪਾਸੇ ਹਰਿਆਲੀਆ ਪਈ ਆਖਿਰ ਦੇ ਠਾਰ। ਲਾਗੇ ਸਰਜੂ ਨਦੀ ਜੋ ਵਗਦੀ ਦਿਨ ਤੇ ਰਾਤ, ਅੰਮ੍ਰਿਤ ਵਰਗਾ ਉਸ ਦਾ ਜਲ ਈਸ਼ਵਰ ਦੀ ਦਾਤ। ਜਿੱਥੇ ਰਿਸ਼ੀ ਵਸ਼ਿਸ਼ਟ ਜੀ ਲਗਾਤਾਰ ਕਈ ਸਾਲ ਬਹਿ ਕੇ ਜੋੜੀ ਆਤਮਾ ਆਦਿ ਪੁਰਖ ਦੇ ਨਾਲ। ਹੋਰ ਅਨੇਕਾਂ ਹੋਏ ਜੋ ਰਿਸ਼ੀ ਮੁਨੀ ਦਰਵੇਸ਼, ਕੰਢੇ ਸਰਜੂ ਨਦੀ ਦੇ ਕਰਦੇ ਰਹੇ ਉਪਦੇਸ਼। ਸਰਜੂ ਨਦੀ ਮਹਾਨ ਹੈ ਦੁਨੀਆ ਵਿੱਚ ਪ੍ਰਵੀਨ, ਅੰਤ ਸਮੇਂ ਸ਼੍ਰੀ ਰਾਮ ਜੀ ਜਿਸ ਵਿੱਚ ਹੋ ਗਏ ਲੀਨ। ਗਿਆਨਨਾਥ ਗੁਰਦੇਵ ਦਾ ਪਹੁੰਚੇ ਉਸ ਮੁਕਾਮ, ਹਰ ਕਿਣਕਾ ਜਪਦਾ ਦੇਖਿਆ ਉਹਨਾਂ ਸ਼੍ਰੀ ਵਾਲਮੀਕ ਦਾ ਨਾਮ। ਦੋਵੇਂ ਵੀਰ ਸੁਲੱਖਣੇ ਸੁਰਗਾ ਵਰਗੇ ਕੱਦ, ਦੋਵੇਂ ਸੰਗੀਤ ਆਚਾਰੀਏ ਇੱਕ ਦੂਜੇ ਤੋਂ ਵੱਧ। ਰਾਜ ਰਾਣੀ ਸਤਵੰਤੀ ਮਾਂ ਦੇ ਦੋਵੇਂ ਹੀ ਫਰਜ਼ੰਦ, ਦੋਵੇਂ ਵੀਰੇ ਜੀਵਾ ਭੈਣ ਦੇ ਇੱਕ ਸੂਰਜ ਇੱਕ ਚੰਦ। ਤਪਲਾ ਗੌਰੀ ਵੀਰ ਦਾ ਏਦਾਂ ਦੇ ਆਵਾਜ਼, ਜਿਉਂ ਸ਼ਿਵ ਜੀ ਭਗਵਾਨ ਦੇ ਡਮਰੂ ਦੀ ਪਰਵਾਜ਼। ਇੱਕ ਤਾਰਾ ਹੱਥ ਗੁਰਾ ਦੇ ਜਿਉਂ ਪੁੰਨਿਆਂ ਦਾ ਚੰਦ, ਜਿਤਨੇ ਸੁਰ ਸੰਗੀਤ ਦੇ ਇੱਕ ਤਾਰੇ ਵਿੱਚ ਬੰਦ। ਕੰਢੇ ਸਰਜੂ ਨਦੀ ਦੇ ਦੇਖੋ ਰੱਬ ਦੀ ਸ਼ਾਨ, ਸਾਜ ਖੋਲ ਕੇ ਸਤਿਗੁਰਾ ਲਾਇਆ ਜਦੋਂ ਦੀਵਾਨ। ਮੰਤਰ ਆਦਰ ਮੈਣ ਦੇ ਜਾਂ ਬੋਲੇ ਸਾਜਾਂ ਨਾਲ, ਸੁਣ ਸੁਣ ਝੂਮੀ ਪ੍ਰਿਥਵੀ ਅਰਸ਼ ਹੋਇਆ ਨਿਹਾਲ। ਚੰਚਲ ਮਨਾ ਸਮਾਧੀਆ ਲਾਇਆ ਇੱਕ ਸਾਰ,
ਜਿਉ ਸ਼ੰਕਰ ਕੈਲਾਸ਼ ਤੇ ਬੈਣ ਚੌਂਕੜਾ ਮਾਰ। ਲੋਕ ਅਯੁੱਧਿਆਪੁਰੀ ਦੇ ਸਤਿਗੁਰ ਜੀ ਦੀ ਸ਼ਾਨ। ਸਤਿਗੁਰ ਦੇ ਦੀਦਾਰ ਲਈ ਪਹੁੰਚੇ ਸ਼ਰਧਾਵਾਨ। ਇੱਕ ਤਾਰੇ ਤੇ ਸਤਿਗੁਰੂ ਕਰਦੇ ਜਦੋਂ ਅਲਾਪ। ਏਦਾਂ ਜਾਪੇ ਜਿਸ ਤਰ੍ਹਾਂ ਈਸ਼ਵਰ ਬੋਲੇ ਆਪ। ਕੰਢੇ ਸਰਜੂ ਨਦੀ ਦੇ ਸਵਰਗਾ ਵਰਗੀ ਛਾਂ। ਦੁਨੀਆ ਸੁਣ ਲੈ ਗੁਰਾਂ ਦੀ ਸ਼ੋਭਾ ਕੰਨੀ ਜਾ। ਸੁਣ ਸੁਣ ਆਇਆ ਖਲਕਤਾ ਦੂਰੋਂ ਨੇੜਿਓ ਕੁੱਲ। ਸਤਿਗੁਰ ਗਿਰਦੇ ਸੰਗਤਾ ਜਿਉ ਬਾਗਾ ਵਿੱਚ ਫੁੱਲ। ਵਾਲਮੀਕ ਭਗਵਾਨ ਦਾ ਸਤਿਗੁਰ ਗਾਉਂਦੇ ਜਸ। ਸਤਿਗੁਰ ਦੇ ਪ੍ਰਵਚਨਾਂ ਦੁਨੀਆ ਕਰ ਲਈ ਵਸ। ਲੁੱਟਣ ਪੰਜੇ ਚੋਰ ਜੋ ਦੁਨੀਆ ਦਾ ਕਿਰਦਾਰ। ਬਚਨ ਵਾਸਤੇ ਉਹਨਾਂ ਤੋਂ ਬਖਸ਼ਣ ਗੁਰੂ ਵਿਚਾਰ। ਲੋਭ ਮੋਹ ਹੰਕਾਰ ਦਾ ਜਿਸ ਤਾਂ ਹੋ ਜਾਏ ਵਾਸ। ਅਗਨੀ ਕਾਮ ਕ੍ਰੋਧ ਦੀ ਸਾੜੇ ਸੁਖ ਦੀ ਰਾਸ। ਦਾਨੀ ਸੰਗਤਾ ਆਉਂਦੀਆਂ ਲੈ ਰਸਤਾ ਸਿੱਧੇ ਭਾਰ। ਸੇਵਕ ਸ਼ਰਧਾ ਨਾਲ ਪੈ ਲੰਗਰ ਕਰਨ ਤਿਆਰ। ਸੰਗਤ ਬਹਿ ਬਹਿ ਪੰਗਤੀ ਤਜਰਾ ਛਕਣ ਭੰਡਾਰ। ਸਭ ਲਈ ਸਾਂਝੀ ਵਾਲਤਾ ਸਤਿਗੁਰ ਦਾ ਦਰਬਾਰ। ਅੰਮ੍ਰਿਤ ਸਰਜੂ ਨਦੀ ਦਾ ਮਿੱਟੇ ਦਿਲ ਦੀ ਪਿਆਸ। ਗਿਆਨ ਗੁਰਾਂ ਦਾ ਬਖਸ਼ਦਾ ਹਿਰਦੇ ਵਿੱਚ ਪ੍ਰਕਾਸ਼। ਦੁਨੀਆ ਭਰ ਵਿੱਚ 94ਵੀਂ ਅਯੁੱਧਿਆ ਨਗਰੀ ਖਾਸ। ਸਾਂਭਿਆ ਜੇ ਸ਼੍ਰੀ ਰਾਮ ਦਾ ਸੀਨੇ ਵਿੱਚ ਇਤਿਹਾਸ। ਇਸ ਥਾਂ ਉੱਤੇ ਸਤਿਗੁਰਾਂ 6 ਮਹੀਨੇ 1 ਸਾਲ ਕੀਤੀ ਕਥਾ ਰਮਾਇਣ ਦੀ ਪੂਰਨ ਦੀਨ ਦਿਆਲ।